सब तो पहला अपने नैक नूं आपां फैब्रिक ते फिक्स करांगे। स्टिच कर लो। वीडियो वेखण तो पहला सब तो पहला जेडे भी नवे व्यूअर्स आए ने वो प्लीज़ चैनल नूं सबसक्राइब करो एंड बैल आइकन प्रेस करो। तो जेडे पुराने सबसक्राइबर है वो वीडियो नूं शेयर तो लाइक जरूर करो, क्योंकि वीडियो बनाउण ते मेहनत बहुत लगती है। ਹੁਣ ਆਪਾਂ ਗਲੇ ਦੇ ਬਿਲਕੁਲ ਕੰਨੀ ਤੇ ਸੀਨ ਲਾਵਾਂਗੇ ਕਿਨਾਰੇ ਤੇ। ਹੁਣ ਆਪਣੀ ਪਾਈਪਿੰਗ ਜਾਂ ਟਿਸ਼ੂ ਜੋ ਵੀ ਉਹਦੀਆਂ ਰੇਵ ਪੱਟੀਆਂ ਕੱਟ ਲਓ। ਹੁਣ ਉਹ ਪੱਟੀ ਚੁੱਕੋ ਤੇ ਆਪਣਾ ਡੋਰੀ ਵਿੱਚ ਪਾ ਕੇ ਜਿਹੜੀ ਆਪਾਂ ਸੀਨ ਬੁਕਰਮ ਦੀ ਕੰਨੀ ਤੇ ਲਾਈ ਸੀ ਉਸ ਸੀਨ ਦੇ ਉੱਪਰ ਲਗਾਈਏ। ਬਿਲਕੁਲ ਸੀਨ ਦੇ ਉੱਪਰ ਆਪਾਂ ਇਹਨੂੰ ਸਟਿਚ ਕਰਨਾ ਉੱਥੇ ਟਿਸ਼ੂ ਨੂੰ। ਇੱਕ ਚੀਜ਼ ਦਾ ਬਹੁਤ ਧਿਆਨ ਰੱਖਿਓ, ਜਿਹੜਾ ਆਪਾਂ ਟਿਸ਼ੂ ਲਾਉਣਾ ਜਾਂ ਪਾਈਪਿੰਗ ਤੁਹਾਡੀ ਕੁਝ ਵੀ ਆ ਉਹ ਆਪਾਂ ਬੁਕਰਮ ਵਾਲੀ ਸਾਈਡ ਨਹੀਂ ਲਾਉਣਾ, ਉਹ ਆਪਾਂ ਕੱਪੜੇ ਵਾਲੀ ਸਾਈਡ ਲਾਉਣਾ ਜਿੱਧਰ ਤੁਹਾਡੀ ਫੈਬਰਿਕ ਆ। ਓਕੇ, ਹੁਣ ਰੈਡੀ ਕੀਤੇ ਨੈਕ ਨੂੰ ਆਪਣੇ ਕਮੀਜ਼ ਦਾ ਫਰੰਟ ਪੱਲਾ ਚੱਕੋ ਤੇ ਉਹਦਾ ਸੈਂਟਰ ਕਰਕੇ ਜਿਵੇਂ ਗਲਾ ਫਿਕਸ ਕਰਦੇ ਆਪਾਂ ਉਵੇਂ ਫਿਕਸ ਕਰਨਾ। ਹੁਣ ਇਹਦੇ ਤੇ ਆਪਾਂ ਕੱਚੀ ਸੀਨ ਮਾਰਾਂਗੇ, ਉਸ ਤੋਂ ਬਾਅਦ ਤੁਹਾਨੂੰ ਗਲੇ ਦੀ ਫਿਨਿਸ਼ਿੰਗ ਦਿਖਾਉਂਦੇ ਹਾਂ। ਰੈਡੀ ਹੋਣ ਤੋਂ ਬਾਅਦ ਕੁਝ ਇਸ ਤਰ੍ਹਾਂ ਦਾ ਲੱਗੂਗਾ ਆਪਣਾ ਸਟਿਚ ਕੀਤਾ ਗਲਾ। ਦੇਖੋ ਧਿਆਨ ਨਾਲ, ਦੋਨਾਂ ਸਾਈਡ ਕੋਈ ਸੀਨ ਨਹੀਂ ਲੱਗੀ ਹੋਈ, ਬਹੁਤ ਫਿਨਿਸ਼ਿੰਗ ਨਾਲ ਰੈਡੀ ਹੋਊਗਾ ਇਸ ਤਰ੍ਹਾਂ। ਥੈਂਕ ਯੂ।